कारगुजारी है मैं दसना चाहूँगा। इस हफ्ते 194 FIR दर्ज हुई हैं जिसे 258 जिहड़े ने अक्यूज अरैसट किए गए हैं। ये 194 FIR चों 31 FIR कमर्शियल क्वांटिटी दी हैं जिसे 40 जिहड़े ने वड्डे समगलर अरैसट किए गए। 147 FIR मीडियम क्वांटिटी दी हैं ते 16 FIR जिहड़ियां ने स्मॉल क्वांटिटी दी हैं। सब तो वध FIR पटियाले दे विच 23 दर्ज हुई हैं, 17 फिरोजपुर च दर्ज हुई हैं, 11 FIR बठिंडा च दर्ज हुई हैं। कमर्शियल क्वांटिटी दी FIR दे विच 8 पटियाले च दर्ज हुई हैं, 4 पठानकोट ते 4 तरनतारन दे विच दर्ज हुई हैं। इस हफ्ते के दौरान काफ़ी वड्डी मात्रा दे विच हैरोइन दी रिकवरी हुई है जिहदे च जिहड़ी 31 किलो दी रिकवरी है जिहड़ी उह फाजिलका दे विच होई सी जिहड़ी कि उत्थे बॉर्डर तो लैके जा रहे थे, 2 बंदे अरैसट किए। सो इस हफ्ते के दौरान 41 किलो की जिहड़ी रिकवरी है, 41 kg की रिकवरी हैरोइन की हुई है, 13 kg की रिकवरी ओपीएम की हुई है, 481 kg की रिकवरी पॉपी हस्क की हुई है, 5 kg के आसपास की रिकवरी चर्स की हुई है और 53 kg की रिकवरी गांजा की हुई है। इंजैक्शन टैबलेट कैप्सूल सिरप जिहड़े ने मैडिकल ड्रग्स आ उसकी 528,794 यूनिट्स की रिकवरी हुई है। ड्रग मनी 20,47,940 जिहड़े रुपए ने ड्रग मनी रिकवर हुई है। और POs की जिहड़ी आपां स्पैशल कैंपेन चलाया उहदे च हर हफ्ते की तरह इस हफ्ते भी 15 ड्रग्स के नाल रिलेटड जिहड़े PO अरैसट किए और जुलाई तो लैके हुण तक जिहड़ा कैंपेन चलाया उहदे विच 623 PO अरैसट हुए हैं। सो ये ड्रग्स के उत्ते है जिहदे च काफ़ी वड्डी मात्रा दे विच रिकवरी हुई है। इस तो अलावा एक होर स्पैशल कैंपेन आपां चलाया सीगा चाइना डोर के खिलाफ जिहड़ा कि लगातार जारी है। कुछ इंसीडेंट भी मंदभागे जिहड़े आ उह देखण च आए आ, वो इसे करके सारे कमिश्नर SSPs नूं सख्त हदायतां DGP साहब ने कीतियां सीगियां। और चाइना डोर के इस हफ्ते के दौरान 176 परचे दर्ज होए, 188 अक्यूज्ड उहदे विच अरैसट होए आ और 10,269 जिहड़े गट्टे आ चाइना डोर के वो पुलिस ने सीज किए आ। और ये स्पैशल कैंपेन जिहड़ा चाइना डोर के खिलाफ अभी जारी रहेगा क्योंकि काफ़ी इंसीडेंट्स ऐसे देखने को आए जिवें कि ह्यूमन लाइफ वास्ते वड्डे थ्रैटनिंग इंसीडेंट्स होंगे। 188 अक्यूज अरैसट हो रहा चाइना डोर के। इस तो अलावा पिछले हफ्ते पंजाब पुलिस वालों चंगियां अचीवमेंट्स जिहड़ियां ऑलरेडी कई चीज़ा मीडिया च आ चुकी, एक तो AGTF ने युवराज सिंह जोरा जिहड़ा कि जिहड़ा इंसीडेंट होया सी फगवाड़े दे विच उहदे विच वांटेड सीगा उसनू अरैसट किया है। इस तो अलावा इंदरप्रीत सिंह पैरी जिहड़ा कि प्रदीप मर्डर कांड दे विच वांटेड सीगा उहनू हिमाचल तो जिहड़े साडा स्पैशल सैल SSO सी उन्होंने अरैसट किया है। गुरप्यार सिंह एलियस जंडा जिहड़ा है ये फिरोजपुर पुलिस ने अरैसट किया सीगा जिहड़ा गगन जज दा कंप्लीस सीगा उहदी थोड़े जे इनकाउंटर तो बाद ये अरैसट होया सीगा। बठिंडा दे विच एक इंसीडेंट होया सीगा डॉक्टर दिनेश बांसल ने जिहड़े कि राज नर्सिंग होम चलाउंदे तलवंडी साहिब उन्हां तो एक्सटॉर्शन की डिमांड की सी जिहदे विच बठिंडा पुलिस ने टोटल 7 अक्यूज अरैसट किए हैं। 2 अक्यूज जिहड़े ने वो एक इनकाउंटर होने तो बाद अरैसट किए हैं जिहदे विच एक बीनू सिंह आ और एक दविंदर सिंह नाम का अक्यूज आ। इस तो अलावा 5 अक्यूज होर इस केस अरैसट किए हैं जिहदे विच प्रदीप सिंह चीना मन्ना परम ते बलविंदर सिंह एलियस बब्बू ये सारे तलवंडी साबो के रहने वाले हैं, 6 तलवंडी साबो के रहने वाले हैं। एक का पिछोकड़ सरदूलगढ़ का वा जिहड़ा कि जस्सी पौ वाली पिंड बठिंडे के लागे उत्थों का रहने वाला सीगा। सो ये भी इमीजिएटली एक कल का इंसीडेंट सीगा, तुरंत हरकत चाहते बठिंडा पुलिस ने रात ही इनकाउंटर 2 बंदों को अरैसट किया। उस तो बाद 5 बंदे जिहड़े ने वह फॉलोअप के अरैसट हो गए। सो 7 ही अक्यूज सीगे, इन्होंने 3 लाख की एक्सटॉर्शन डिमांड की सी डॉक्टर दिनेश बांसल तो, वो 7 दे 7 अक्यूज जिहड़े ने अरैसट हो गए। फर्दर इन्वेस्टिगेशन इस केस के चल रही है कि ये कौन बंदा इस हो रही है, कोई कॉन्स्पिरेसी होएगा तो वो भी अरैसट की जाएगी। ये 3 केसिज आ मेन जिदे एक तो जिहड़ा युवराज सिंह वो अरैसट किया वा, युवराज सिंह जोरा, एक गुरप्यार सिंह जंडा अरैसट किया वा, एक दीनू सिंह जिहड़ा
ਉੱਥੇ ਅਰੈਸਟ ਹੋਇਆ ਵਾ ਬਠਿੰਡਾ ਦੇ ਵਿੱਚ, ਤਿੰਨ ਤਾਂ ਲਾਸਟ ਵੀਕ ਹੋਏ ਆ। ਇਹ ਕਿਸ ਤੋਂ ਪਹਿਲਾਂ ਵੀ ਅਰੈਸਟ ਕੀਤਾ ਸੀਗਾ ਜਿਹੜਾ ਕਿ ਫਿਰੋਜ਼ਪੁਰ ਪੁਲਿਸ ਨੇ ਅਰੈਸਟ ਕੀਤਾ ਸੀਗਾ। ਹਾਂਜੀ ਹਾਂਜੀ ਨਹੀਂ ਦੇਖੋ, ਇਹਦੇ 'ਚ ਤਿੰਨ ਇੰਸੀਡੈਂਟ, ਚਾਰ ਇੰਸੀਡੈਂਟ ਐਸੇ ਹੋਏ ਆ। ਉਹ ਚਾਰ ਇੰਸੀਡੈਂਟਸ ਦੇ ਵਿੱਚ ਜਿੰਨੇ ਵੀ ਪੁਲਿਸ ਨੇ ਫਾਇਲ ਕੀਤਾ ਪ੍ਰੋਪਰਲੀ ਪੁਲਿਸ ਨੂੰ ਇੰਸਟਰਕਸ਼ਨ ਦਾ, ਦੇਖੋ ਇਹਦੇ ਵਿੱਚ ਲਾਅ ਬੜਾ ਕਲੀਅਰ ਆ, ਸੈਕਸ਼ਨ 100 ਆ IPC ਦਾ, ਕੋਈ ਵੀ ਰਾਈਟ ਟੂ ਪ੍ਰਾਈਵੇਟ ਡਿਫੈਂਸ ਟੂ ਪ੍ਰੋਪਰਟੀ ਅਤੇ ਬੋਡੀ ਦੇ ਵਿੱਚ ਰਿਟੈਲੀਏਟ ਕਰਨ ਦਾ ਰਾਈਟ ਆ ਪੁਲਿਸ ਨੂੰ। ਔਰ ਅਸੀਂ ਹੁਣ ਬਹੁਤ ਇਕੁਇਪ ਕੀਤਾ ਪੁਲਿਸ ਨੂੰ, ਵਧੀਆ ਵੈਪਨਰੀ ਪ੍ਰੋਵਾਈਡ ਕੀਤੀ ਹੈ ਗਰਾਊਂਡ ਲੈਵਲ ਦੇ ਉੱਤੇ, DP ਜੈਕਟਸ ਪ੍ਰੋਵਾਈਡ ਕੀਤੀਆਂ ਹੈ, ਔਰ ਇਹਨਾਂ ਨੂੰ ਪੂਰਾ ਇਕੁਇਪ ਕੀਤਾ ਕਿ ਜਿੱਥੇ ਕੋਈ ਪੁਲਿਸ 'ਤੇ ਫਾਇਰਿੰਗ ਕਰਦਾ ਵਾ ਐਜ਼ ਪਰ ਸੈਕਸ਼ਨ 100 ਆਫ IPC ਪੁਲਿਸ ਨੂੰ ਪੂਰਾ ਰਾਈਟ ਆ ਉਸ 'ਤੇ ਫਾਇਰ ਕਰਨ ਦਾ। ਔਰ ਇਹਦੇ 'ਚ ਬਹੁਤ ਸਖਤ ਰਹਿਤਾ ਨੇ ਕਿ ਉਹਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ, ਜਿਹੜਾ ਪੁਲਿਸ 'ਤੇ ਫਾਇਰ ਕਰਦਾ ਵਾ ਉਹਦੇ ਖਿਲਾਫ਼ ਸੈਲਫ ਡਿਫੈਂਸ ਦੇ ਵਿੱਚ ਸਖਤ ਕਾਰਵਾਈ ਕੀਤੀ ਜਾਵੇ। ਸੋ ਇਸਮੇ ਪੁਲਿਸ ਕੀ ਪੋਲਿਸੀ ਬੜੀ ਕਲੀਅਰ ਹੈ ਕਿ ਸੈਕਸ਼ਨ 100 IPC ਕਾ ਹੈ, ਉਸਮੇ ਪੁਲਿਸ ਕੋ ਪੂਰਾ ਅਖਤਿਆਰ ਹੈ, ਅਗਰ ਕੋਈ ਫਾਇਰਿੰਗ ਕਰਤਾ ਹੈ ਪੁਲਿਸ 'ਤੇ ਤਾਂ ਪੁਲਿਸ ਰਿਟੈਲੀਏਟ ਕਰਤੀ ਹੈ ਉਸਮੇ। ਤੋ ਇਸਮੇ ਹਮਾਰੀ ਜ਼ੀਰੋ ਟੋਲਰੈਂਸ ਪੋਲਿਸੀ ਰਹੇਗੀ ਪੰਜਾਬ ਪੁਲਿਸ ਕੀ ਤਰਫ ਸੇ, ਸੈਲਫ ਡਿਫੈਂਸ ਮੇਂ ਪੂਰਨ ਰਾਈਟ ਹੈ ਪੁਲਿਸ ਕੋ, ਔਰ ਹਮਨੇ ਪੁਲਿਸ ਕੋ ਇਕੁਇਪ ਕੀਆ ਹੈ, ਉਨਕੋ ਵੈਪਨਸ, ਉਨਕੋ ਬੁਲੇਟ ਪਰੂਫ ਜੈਕਟਸ, ਉਨਕੋ ਵੈਪਨ ਕੀ ਟ੍ਰੇਨਿੰਗ ਅਭੀ ਰੀਸੈਂਟਲੀ ਹਮਨੇ ਦਿਲਵਾਈ ਹੈ। ਤੋ ਪੁਲਿਸ ਪੂਰੀ ਤਰ੍ਹਾਂ ਸੇ ਇਸਮੇ ਤਿਆਰ ਹੈ ਟੂ ਰਿਟੈਲੀਏਟ ਇਨ ਕੇਸ ਕੋਈ ਫਾਇਰ ਕਰੇ ਪੁਲਿਸ। ਉਹਦੇ 'ਚ ਅਜੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਫਰਦਰ ਅਜੇ ਡਿਟੇਲਸ ਅਵੇਟਡ ਨੇ, ਜਦੋਂ ਆਉਣਗੇ ਆਪਾਂ ਸ਼ੇਅਰ ਕਰਾਂਗੇ। ਇਸਮੇ ਜੋ ਹਮਾਰੇ ਜੈਸੇ ਵੀ ਬਠਿੰਡਾ ਕਾ ਹੁਆ ਹੈ ਕੇਸ, ਤੋ ਬਠਿੰਡਾ ਮੇਂ CIA ਜੋ ਸਟਾਫ ਹੈ ਉਨਕੇ ਦੋ ਵਿੰਗਸ ਹੈ, ਤੋ ਦੇਵਰ ਔਨ ਦੀ ਫੋਰਫਰੰਟ, ਤੋ ਉਨਕੇ ਪਾਸ ਰਹੇਗੀ। ਜੈਸੇ AGTF ਕੀ ਹਮਾਰੀ ਟੀਮਸ ਹੈ, ਜੋ ਓਪਰੇਸ਼ਨਲ ਟੀਮਸ ਹੈ ਉਨਕੇ ਪਾਸ ਰਹੇਗੀ। ਇਸੀ ਤਰ੍ਹਾਂ ਸੇ ਡਿਸਟ੍ਰਿਕਟ ਮੇਂ ਜੋ ਸਪੈਸ਼ਲ ਟੀਮਸ ਹੈ, ਜੈਸੇ ਈਵਨ ਪੁਲਿਸ ਸਟੇਸ਼ਨ ਲੈਵਲ ਪੇ ਵੀ ਜੋ ਫਰੰਟ ਜੋ ਲਾਈਨ ਪੇ ਕਾਮ ਕਰਤੇ ਉਨ ਸਭ ਕੇ ਪਾਸ ਰਹੇਗੀ। ਦੇਖੋ ਜਿਹੜਾ ਆਪਾਂ ਜਦੋਂ ਸੈਲਫ ਡਿਫੈਂਸ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜੇ ਤਾਂ ਤੁਹਾਡਾ ਟਾਰਗੇਟ ਕਲੀਅਰ ਹੋਵੇ ਤਾਂ ਲੱਤ 'ਚ ਹੀ ਗੋਲੀ, ਕਿਉਂਕਿ ਉਹਦੇ 'ਚ ਇਹ ਹੁੰਦਾ ਹੈ ਕਿ ਪੁਲਿਸ ਕੋਸ਼ਿਸ਼ ਕਰਦੀ ਕਿ ਲੌਸ ਨਾ ਹੋਵੇ। ਪਰ ਨਾਲ ਦੀ ਨਾਲ ਕੁਸ਼ਚਨ ਇਹ ਹੈ ਕਿ ਜੇ ਕੋਈ ਕ੍ਰਿਮੀਨਲ ਪੁਲਿਸ ਨੂੰ ਮਜਬੂਰ ਕਰ ਦਿੰਦਾ ਹੈ ਤਾਂ ਫਿਰ ਰਿਟੈਲੀਏਟ ਕਰਕੇ ਕਿਸੇ ਵੀ ਐਕਸਟੈਂਟ ਤੱਕ। ਦੇਖੋ ਜਿਹੜਾ ਰਾਈਟ ਆ ਸੈਲਫ ਡਿਫੈਂਸ ਦਾ, ਜਿਹੜਾ ਪ੍ਰਾਈਵੇਟ ਡਿਫੈਂਸ ਦਾ ਰਾਈਟ ਹੈ, ਦੈਟ ਇਜ਼ ਸਟਿਲ ਕੋਜ਼ਿੰਗ ਡੈਥ। ਸੋ ਉਸ ਲੈਵਲ ਤੱਕ ਵੀ ਜਾਇਆ ਜਾ ਸਕਦਾ ਕਿ ਜੇ ਤੁਹਾਨੂੰ ਤੁਹਾਡੀ ਜਿੱਥੇ ਤੁਹਾਡੀ ਆਪਣੀ ਲਾਈਫ ਨੂੰ ਥ੍ਰੈਟਨਿੰਗ ਹੋ ਗਈ, ਉਹ ਸੈਕਸ਼ਨ 100 ਇਜਾਜ਼ਤ ਦਿੰਦਾ ਹੈ ਕਿ ਰਾਈਟ ਟੂ ਪ੍ਰਾਈਵੇਟ ਡਿਫੈਂਸ ਆਫ ਲਾਈਫ ਔਰ ਰਾਈਟ ਟੂ ਪ੍ਰਾਈਵੇਟ ਡਿਫੈਂਸ ਆਫ ਪ੍ਰੋਪਰਟੀ, ਜਿੱਦਾਂ ਰੋਬਰੀ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਹੀਨਸ ਕ੍ਰਾਈਮ ਦਾ ਅੰਜਾਮ ਦਿੰਦੇ ਹੋਏ। ਸਿਮੀਲਰਲੀ ਜੇ ਕੋਈ ਬੰਦਾ ਪੁਲਿਸ 'ਤੇ ਗੋਲੀ ਚਲਾਉਂਦਾ ਜਾਂ ਪੁਲਿਸ ਆਫਿਸਰਸ ਨੂੰ ਇਸ ਲਾਈਨ 'ਤੇ ਲੈ ਜਾਂਦਾ ਹੈ ਕਿ ਜਿੱਥੇ ਡੈਥ ਦਾ ਥ੍ਰੈਟ ਹੋਵੇ, ਉੱਥੇ ਰਿਟੈਲੀਏਟ ਕਰਕੇ ਈਵਨ ਰਾਈਟ ਟੂ ਪ੍ਰਾਈਵੇਟ ਡਿਫੈਂਸ 'ਤੇ ਡੈਥ ਕੋਜ਼ ਕਰਨ ਦਾ ਵੀ ਰਾਈਟ ਹੈਗਾ ਹੈ। ਦੇਖੋ ਹਮਾਰੇ ਪਾਸ ਸਭਸੇ ਬੜੀਆ ਵੈਪਨ ਬਹੁਤ ਹੈ, ਬਟ AK-47 ਇਜ਼ ਸਟਿਲ ਦੀ ਬੈਸਟ ਵੈਪਨ। ਤੋ ਹਮਾਰੀ ਜਿਤਨੀ ਫਰੰਟ ਟੀਮ ਹੈ ਉਨ ਸਭਕੇ ਪਾਸ AK-47 ਤੋਂ ਮਿਨੀਮਮ ਹੈ, ਉਸਕੇ ਇਲਾਵਾ ਅਗਰ ਔਰ ਰਿਕੁਆਇਰਮੈਂਟ ਹੋਗੀ ਵੋ ਵੀ ਫੁਲਫਿਲ ਕੀ ਜਾਏਗੀ। ਉਨਕੇ ਪਾਸ ਰਹਿਤੀ ਹੈ, ਬਿਲਕੁਲ ਰਹਿਤੀ ਹੈ ਉਨਕੇ ਪਾਸ, ਨਹੀਂ ਹਮਾਰੇ ਪਾਸ ਵੀ ਹੈ ਔਰ ਵੈਪਨਰੀ, ਬਟ ਜੋ ਦੇਖਣੇ ਮੇਂ ਆਇਆ ਕਿ AK-47 ਰਿਟੈਲੀਏਸ਼ਨ ਮੇਂ ਇਟ ਇਜ਼ ਦੀ ਬੈਸਟ। ਇਸ ਕੇਸ ਮੇਂ ਇੱਕ ਤੋਂ ਜੋ ਸਭਸੇ ਪਹਿਲੇ ਥਾ ਗੁਰਪਿਆਰ ਸਿੰਘ ਜਾਂਡਾ, ਜੋ ਉਹਨਾਂ ਨੇ ਅਰੈਸਟ ਕੀਆ ਥਾ ਜੋ ਫਿਰੋਜ਼ਪੁਰ ਪੁਲਿਸ ਨੇ, ਦੂਸਰਾ ਯੁਵਰਾਜ ਸਿੰਘ ਜੋਰਾ ਜੋ ਹਮਾਰੀ AGTF ਨੇ ਅਰੈਸਟ ਕੀਆ, ਔਰ ਤੀਸਰਾ ਜੋ ਹੈ ਬੀਨੂ ਸਿੰਘ ਹੈ ਜੋ ਬਠਿੰਡਾ ਪੁਲਿਸ ਨੇ ਅਰੈਸਟ ਕੀਆ। ਜੋ ਬਠਿੰਡਾ ਪੁਲਿਸ ਨੇ ਅਰੈਸਟ ਕੀਏ ਉਨਸੇ ਹਮੇਂ ਇੱਕ 0.35 ਬੋਰ ਕਾ ਦੇਸੀ ਕੱਟਾ, ਇੱਕ 12 ਬੋਰ ਕਾ ਦੇਸੀ ਕੱਟਾ ਔਰ 6 ਕਾਰਟ੍ਰਿਜਿਸ ਮਿਲੇ ਹੈ। ਉਹ ਅਭੀ ਬਾਕੀ ਇਨਵੈਸਟੀਗੇਸ਼ਨ ਅਭੀ ਇਸਮੇਂ ਫਰਦਰ ਚੱਲ ਰਹੀ ਹੈ। ਅਭੀ ਅਭੀ ਤੱਕ ਤੋ ਮਤਲਬ ਸਟੇਬਲ ਹੈ, ਜੋ ਅਬ ਤੱਕ ਇਨਫੋਰਮੇਸ਼ਨ ਹੈ ਉਹ ਅਭੀ ਇਨਵੈਸਟੀਗੇਸ਼ਨ ਕਾ ਪਾਰਟ ਹੈ, ਅਭੀ ਬਹੁਤ ਚੱਲ ਰਹੀ ਹੈ ਔਰ ਰਿਕਵਰੀਜ਼ 'ਤੇ ਅਭੀ ਐਫਰਟ ਕੀਆ ਜਾ ਰਿਹਾ ਹੈ।
ਨਹੀਂ ਉਹਦੇ ਵਿੱਚ ਜਿੰਨਾ ਅੱਗੇ ਸੀਗਾ ਕਿ ਉਹਨੇ ਪੈਸੇ ਟ੍ਰਾਂਸਫਰ ਕੀਤੇ ਸੀ ਇੱਕ ਅਕਾਊਂਟ 'ਚ, ਫਰਦਰ ਉਹਨਾਂ ਨੇ ਅੱਗੇ ਬੰਦੇ ਜਿਹੜੇ ਸੀ ਉਹ ਹਾਇਰ ਕੀਤੇ ਸੀ। ਸੋ ਉਹਦਾ ਉਹਦਾ ਜਿੰਨਾ ਪਾਰਟ ਆ ਉਹ ਆਲਰੇਡੀ ਔਨ ਐਵੀਡੈਂਸ ਔਨ ਰਿਕਾਰਡ ਹੈਗਾ ਜਿੰਨਾ ਪਾਰਟ। ਸਰ ਇੱਕ ਸਵਾਲ ਹੋ ਰਿਹਾ ਕਿ 26 ਜਨਵਰੀ ਨੂੰ ਲੈ ਕੇ ਆ ਕੇ ਜਿਹੜਾ ਸਬਮਿਟ ਹੋਣ ਵਾਲਾ ਹੈ ਉਹਨੂੰ ਲੈ ਕੇ ਹਾਈ ਅਲਰਟ ਹੈ ਜਿਹੜਾ ਏਜੰਸੀ ਵੱਲੋਂ ਦਿੱਤਾ ਗਿਆ, ਉਹਦੇ ਵਿੱਚ ਸਰ ਪੰਜਾਬ ਪੁਲਿਸ ਕਿਸ ਤਰ੍ਹਾਂ ਸਕਿਉਰਟੀ ਨੂੰ ਲੈ ਕੇ, ਕਿਉਂਕਿ ਜਿਹੜਾ ਹੁਣ ਆਇਆ ਕਿ ਅਲਰਟ 'ਤੇ ਅਗਰ ਤੁਸੀਂ ਸਾਜਿਸ਼ ਨੂੰ ਅੰਜਾਮ ਦੇ ਸਕਦੇ ਪੰਜਾਬ ਪੁਲਿਸ ਨੂੰ ਕਿਸ ਤਰ੍ਹਾਂ? ਦੇਖੋ ਸਾਡਾ ਆਲਰੇਡੀ ਜਿਸ ਤਰ੍ਹਾਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸਾਡੇ ਕੋਲ ਬਹੁਤ ਇਫੈਕਟਿਵ ਸਾਡਾ ਸਪੈਸ਼ਲਾਈਜ਼ਡ ਵਿੰਗ ਹੈ ਪੰਜਾਬ ਪੁਲਿਸ ਦੇ ਕੋਲ। ਇੱਕ ਤਾਂ ਇੰਟਰਨਲ ਸਕਿਉਰਿਟੀ ਵਿੰਗ ਹੈ ਸਾਡਾ, ਇੱਕ ਕਾਊਂਟਰ ਇੰਟੈਲੀਜੈਂਸ ਵਿੰਗ ਹੈ। ਦੋਨੋਂ ਵਿੰਗਸ ਇਨ ਕਲੈਬੋਰੇਸ਼ਨ ਕੰਮ ਕਰਦੇ ਆ। ਮੇਨਲੀ ਪ੍ਰਾਈਮਰੀਲੀ ਜਿਹੜਾ ਇਹਨਾਂ ਦੋ ਵਿੰਗਸ ਦਾ ਫੋਕਸ ਆ ਉਹ ਕਿਸੇ ਵੀ ਤਰ੍ਹਾਂ ਦੀ ਸੈਬੋਟਾਜ ਐਕਟੀਵਿਟੀ, ਕਿਸੇ ਤਰ੍ਹਾਂ ਦੀ ਟੈਰਰਿਸਟ ਐਕਟੀਵਿਟੀ ਨੂੰ ਅੰਜਾਮ ਕੋਈ ਦੇਣ ਦੀ ਕੋਸ਼ਿਸ਼ ਕਰਦਾ ਹੋਵੇ ਉਹਦੇ ਉੱਤੇ ਆ। ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਬਣੀ ਆ ਉਹ ਸਪੈਸ਼ਲਾਈਜ਼ ਟਾਸਕ ਫੋਰਸ ਆ, ਫੋਰਸ ਆ ਗੈਂਗਸਟਰਸ ਦੇ ਵਾਸਤੇ। ਸੋ ਇਹ ਤਿੰਨੋਂ ਆਪਸ ਦੇ ਵਿੱਚ, ਤਿੰਨੋਂ ਜਿਹੜੀਆਂ ਸਾਡੀਆਂ ਸਪੈਸ਼ਲਾਈਜ਼ਡ ਜਿਹੜੇ ਸਾਡੇ ਵਿੰਗਸ ਨੇ ਬਹੁਤ ਕੋਆਰਡੀਨੇਸ਼ਨ ਨਾਲ ਕੰਮ ਕਰਦੇ ਆ। ਜਿੱਦਾਂ ਪਿੱਛੇ ਤੁਸੀਂ ਦੇਖਿਆ ਕਿ ਈਵਨ ਨਾਰਕੋਟਿਕ ਕੰਟਰੋਲ ਬਿਊਰੋ ਨਾਲ ਬੜਾ ਕਲੋਜ਼ਲੀ ਕੰਮ ਕੀਤਾ। ਸਿਮੀਲਰਲੀ ਜਿੰਨੀਆਂ ਵੀ ਸੈਂਟਰ ਦੀਆਂ ਏਜੰਸੀਜ਼ ਨੇ, ਭਾਵੇਂ ਉਹ BSF ਤੋਂ ਲੈ ਕੇ ਕੋਈ ਵੀ ਹੋਰ ਏਜੰਸੀ ਹੋਵੇ, ਉਹਨਾਂ ਸਾਰਿਆਂ ਦੇ ਨਾਲ ਬੜਾ ਕਲੋਜ਼ਲੀ ਕੰਮ ਕਰਦੇ ਆ। ਸੋ 26 ਜਨਵਰੀ ਨੂੰ ਲੈ ਕੇ ਜੋ ਵੀ ਸੁਰੱਖਿਆ ਅਤੇ ਪ੍ਰਬੰਧ ਕਰਨ ਦੀ ਜ਼ਰੂਰਤ ਆ, ਜੋ ਇਨਪੁੱਟਸ ਸਾਡੇ ਕੋਲ ਤਰ੍ਹਾਂ ਤਰ੍ਹਾਂ ਦੀਆਂ ਆ ਰਹੀਆਂ, ਦੋ ਕੋਈ ਇਨਪੁੱਟ ਸ਼ੇਅਰ ਨਹੀਂ ਕੀਤੀ ਜਾ ਸਕਦੀ, ਬਟ ਜੋ ਜੋ ਇੰਤਜ਼ਾਮ ਦੀ ਜ਼ਰੂਰਤ ਆ ਉਹ ਸਾਰੇ ਵਿੰਗਸ ਸਾਡੇ ਇਸ ਕੰਮ ਦੇ ਉੱਤੇ ਲੱਗੇ ਹੋਏ ਆ। ਔਰ ਜ਼ਿਲ੍ਹਾ ਪੁਲਿਸ ਨੂੰ, ਜ਼ਿਲ੍ਹਾ ਪੁਲਿਸ ਮੀਨਸ ਜਿਹੜੇ SSPs ਨੂੰ, ਕਮਿਸ਼ਨਰੇਟਸ ਨੂੰ ਲਗਾਤਾਰ ਜਿਹੜੇ ਇਨਪੁੱਟਸ ਗਾਈਡੈਂਸ ਉਹ ਇਹਨਾਂ ਸਪੈਸ਼ਲਾਈਜ਼ਡ ਵਿੰਗਸ ਵੱਲੋਂ ਦਿੱਤੀ ਜਾਂਦੀ ਹੈ। ਦੇਖੋ ਜਿਹੜਾ ਜਿਹੜਾ ਜਿੱਥੋਂ ਤੱਕ ਗੈਂਗਸਟਰ ਦਾ, ਉਹਦੇ 'ਚ ਜਿੱਦਾਂ ਮੈਂ ਦੱਸਿਆ ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਹੈ ਉਹ ਸਾਡੀ ਕੋਆਰਡੀਨੇਟਿਵ ਏਜੰਸੀ ਹੈ ਫੋਰ ਐਨੀ ਐਕਸ਼ਨ ਅਗੇਂਸਟ ਗੈਂਗਸਟਰਸ। ਸੋ ਜਿੱਥੇ ਇੱਦਾਂ ਦੀ ਇਨਫੋਰਮੇਸ਼ਨ ਹੁੰਦੀ, ਜਿੱਦਾਂ ਆਪਾਂ ਪਿੱਛੇ ਮੁੰਬਈ 'ਚ ਦੇਖਿਆ ਨਵੀਂ ਮੁੰਬਈ ਦੇ ਵਿੱਚ, ਤਾਂ ਤੁਰੰਤ ਇਨਫੋਰਮੇਸ਼ਨ ਸ਼ੇਅਰ ਕਰਕੇ ਉੱਥੋਂ ਦੀ ਪੁਲਿਸ ਦਾ ਪ੍ਰੋਪਰ ਆਪਾਂ ਨੂੰ ਕੋਆਪਰੇਸ਼ਨ ਮਿਲਦੀ ਹੈ। ਸਿਮੀਲਰਲੀ ਰਾਜਸਥਾਨ ਦੇ ਵਿੱਚ ਦੇਖਿਆ, ਸੋ ਸਾਰੇ ਆਪਸ ਦੇ ਵਿੱਚ ਟੱਚ ਚੱਲੇ। ਈਵਨ ਜਿੱਥੇ ਕੋਈ ਕਈ ਵਾਰੀ ਦੋ ਤਿੰਨ ਸਟੇਟਸ ਦੇ ਵਿੱਚ ਕੋਆਰਡੀਨੇਟ ਕਰਨ ਦੀ ਜ਼ਰੂਰਤ ਪੈਂਦੀ ਹੈ ਅਤੇ ਕਿਸੇ ਸੈਂਟਰਲ ਏਜੰਸੀ ਦੀ ਲੋੜ ਪੈਂਦੀ ਹੈ, ਉਹਦੀ ਵੀ ਹੈਲਪ ਲਈ ਜਾਂਦੀ ਹੈ। ਸੋ ਗੈਂਗਸਟਰਸ ਦੇ ਕੇਸ ਦੇ ਵਿੱਚ ਕੋਈ ਵੀ ਐਕਟੀਵਿਟੀ ਵਾਸਤੇ ਐਂਟੀ ਗੈਂਗਸਟਰ ਟਾਸਕ ਫੋਰਸ ਕੋਆਰਡੀਨੇਟਿੰਗ ਏਜੰਸੀ ਹੈ, ਔਰ ਉਹਨਾਂ ਦਾ ਥਰੂ ਆਊਟ ਇੰਡੀਆ ਹਰ ਸਪੈਸ਼ਲਾਈਜ਼ਡ ਵਿੰਗਸ ਜਿਹੜੇ ਨੇ ਬਾਕੀ ਸਟੇਟਸ ਦੇ, ਉਹਨਾਂ ਦੇ ਨਾਲ ਪ੍ਰੋਪਰ ਕੋਆਰਡੀਨੇਸ਼ਨ ਹੈ ਐਂਡ ਪ੍ਰੋਪਰ ਟੱਚ 'ਚ ਨੇ ਸਾਰੇ ਤਰੀਕਿਆਂ ਦੇ ਨਾਲ, ਫੋਰਮਲੀ ਵੀ ਇਨਫੋਰਮਲੀ ਵੀ ਦੋਨੇ ਤਰੀਕਿਆਂ ਦੇ ਨਾਲ ਟੱਚ 'ਚ ਨੇ। ਸੋ ਫਟਾਫਟ ਇਨਫੋਰਮੇਸ਼ਨ ਸ਼ੇਅਰਿੰਗ ਹੁੰਦੀ ਹੈ। ਜੇ ਕਿਸੇ ਗੈਂਗਸਟਰ ਦਾ ਆਪਾਂ ਕਰ ਰਹੇ, ਜਿੱਦਾਂ ਉਦਮ ਸੀਗਾ ਜਿਹੜਾ, ਇਹ ਜਿਹੜਾ ਇੰਸੀਡੈਂਟ ਜਿਹੜਾ ਕੱਲ੍ਹ ਪਰਸੋਂ ਵਾਲਾ ਵੀ ਹੋਇਆ ਜਿਹੜਾ, ਸੋ ਉਹਦੇ ਵਿੱਚ ਵੀ ਪ੍ਰੋਪਰ ਕੋਆਰਡੀਨੇਸ਼ਨ ਸੀ। ਜੇ ਕਿਸੇ ਸੱਜੇ ਖੱਬੇ ਜਾਂਦਾ ਬੰਦਾ ਤਾਂ ਹਰਿਆਣਾ, ਹਿਮਾਚਲ ਸਭ ਨਾਲ ਕੋਆਰਡੀਨੇਸ਼ਨ ਸੀ। ਉਹ ਤਾਂ ਆ ਗਿਆ ਜੀ ਰਿਕਾਰਡ 'ਤੇ ਕਿ ਉਹਦਾ ਉਹਨੇ ਫੇਕ ਆਈਡੈਂਟੀ ਦੇ ਕੇ ਹੀ ਕੀਤਾ ਸੀਗਾ। ਦੇਖੋ ਇਹਦੇ 'ਚ ਦੇਖੋ ਗਾਈਡਲਾਈਨਸ ਬੜੀਆਂ ਕਲੀਅਰ ਨੇ ਕਿ ਆਈ ਕਾਰਡ ਲੈਣਾ ਹੈ, ਆਈਡੈਂਟੀ ਲੈਣੀ ਹਰ ਇੱਕ ਨੂੰ। ਫਰਦਰ ਜਿਵੇਂ ਹੁਣ ਇੱਕ ਤਾਂ ਫੋਟੋ, ਐਟਲੀਸਟ ਆਪਣੇ ਕੋਲ ਫੋਟੋ ਆ ਜਾਂਦੀ ਹੈ, ਕਿਉਂਕਿ ਆਈ ਕਾਰਡ ਜੇ ਫੇਕ ਵੀ ਬਣਾਇਆ ਤਾਂ ਉਹਦੇ ਉੱਤੇ ਫੋਟੋ ਜ਼ਰੂਰ ਓਰੀਜਨਲ ਹੁੰਦੀ ਹੈ, ਬੰਦੇ ਦੀ ਫੋਟੋ ਮੈਚ ਕੀਤੀ ਹੁੰਦੀ ਹੈ। ਸੋ ਇੱਕ ਤਾਂ ਇਹ ਹੈ, ਸੈਕਿੰਡ ਆ ਇਹ ਤਾਂ ਇੱਕ ਲਰਨਿੰਗ ਲੈਸਨ ਆ ਕਿ ਕ੍ਰੋਸ ਚੈਕਿੰਗ ਚੱਲਦੀ ਰਹਿਣੀ ਚਾਹੀਦੀ ਹੈ। ਈਵਨ ਹੋਟਲਸ ਦੇ ਵਿੱਚ ਵੀ ਜਦੋਂ ਕਿਤੇ ਬੁਕਿੰਗ ਹੁੰਦੀ ਆ, ਵੰਸ ਇਨ ਏ ਵਾਈਲ ਰੈਂਡਮ ਚੈਕਿੰਗ, ਰੈਂਡਮ ਕ੍ਰੋਸ ਚੈਕਿੰਗ ਹੋਣੀ ਚਾਹੀਦੀ ਹੈ ਇਹਦੇ ਵਿੱਚ। ਸੋ ਇਸ ਤਰ੍ਹਾਂ ਦਾ ਤਰੀਕਾ ਵੀ ਅਸੀਂ ਆਜ਼ਾਦ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ। ਈਵਨ ਜਦੋਂ ਹੁਣ ਆਪਾਂ 26 ਜਨਵਰੀ 'ਤੇ ਸਪੈਸ਼ਲ ਆਪਾਂ ਚੈਕਿੰਗ ਚਲਾਉਣੀ ਹੈ ਹੁਣ ਜਦੋਂ, ਤਾਂ ਉਸ ਚੈਕਿੰਗ ਦੇ ਵਿੱਚ ਵੀ ਹੋਟਲਸ ਦੇ ਵਿੱਚ, ਸਰਾਵਾਂ ਦੇ ਵਿੱਚ, ਹਰ ਜਗ੍ਹਾ 'ਤੇ ਚੈਕਿੰਗ ਕੀਤੀ ਜਾਂਦੀ ਹੈ, ਕੌਣ ਆਇਆ ਕੌਣ ਗਿਆ। ਈਵਨ ਕ੍ਰੋਸ ਚੈੱਕ ਕੀਤਾ ਜਾਂਦਾ ਕਈ ਵਾਰੀ ਆਪਣੇ ਕੋਲ ਜਿਵੇਂ ਉੱਥੇ ਬੰਦਾ ਰੁਕਿਆ ਹੈ, ਆਈ ਕਾਰਡ ਵੀ ਹੈਗਾ, ਸਭ ਕੁਛ ਹੈਗਾ, ਉਹਨੂੰ ਕ੍ਰੋਸ ਚੈੱਕ ਵੀ ਰੈਂਡਮ ਸੈਂਪਲਿੰਗ ਕਰਕੇ ਵਿੱਚੋਂ ਕੁਛ ਸਿਲੈਕਟ ਕਰਕੇ, ਜਿਵੇਂ ਤੁਸੀਂ ਕਹਿ ਲਓ ਕਿ 500 ਬੰਦਾ ਜੇ ਰੁਕਿਆ ਹੈ ਤਾਂ ਉਹਦੇ ਵਿੱਚੋਂ ਕੋਈ 10 ਬੰਦਿਆਂ ਨੂੰ ਰੈਂਡਮਲੀ ਚੈੱਕ ਕੀਤਾ ਜਾਂਦਾ ਕਿ ਉਹਨਾਂ ਦੇ ਪਿੱਛੇ ਵਾਲੇ ਐਡਰੈਸ ਠੀਕ ਨੇ। ਸੋ ਕਈ ਤਰ੍ਹਾਂ ਦੇ ਆਪਾਂ ਜਿਹੜੇ ਤਰੀਕੇ ਆ ਸਿਕਿਉਰਿਟੀ ਜਦੋਂ ਚੈਕਿੰਗ ਕਰਦੇ ਹਾਂ ਉਹ 'ਚ ਵਰਤੇ ਜਾਂਦੇ ਇਸ ਤਰੀਕੇ। ਅਜੇ ਨਹੀਂ ਅਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਸਾਡੇ। ਨਹੀਂ ਅਜੇ ਡਾਇਰੈਕਟਲੀ ਨਹੀਂ ਇਸ ਤਰ੍ਹਾਂ ਦਾ ਪੂਰਾ ਨਹੀਂ, ਆਈ ਮੀਨ ਟੂ ਸੇ ਕਿ ਇਸ ਤਰ੍ਹਾਂ ਦਾ ਐਵੀਡੈਂਸ ਨਹੀਂ ਆਇਆ। ਦੇਖੋ ਇਹ ਚੀਜ਼ ਅਜੇ ਕੱਲ੍ਹ ਬੰਦੇ ਫੜੇ ਆ, ਜਿਹੜਾ ਉਹ ਪੈਰੀ ਆ ਉਹ 'ਚ ਜੇ ਹੁਣ ਫਰਦਰ ਇਨਵੈਸਟੀਗੇਸ਼ਨ ਹੋਏਗੀ ਹੋ ਸਕਦਾ ਕੁਛ ਰਿਵੀਲ ਹੋ ਜਾਵੇ।
ਸਰ ਐਮਐਲਏ ਫਾਈਲ ਨੂੰ ਦਿੱਤਾ ਦੀ ਕੀ ਕੋਈ ਨਹੀਂ ਆਉਂਦੀ ਹੈ ਜੀ ਸਾਹਿਬ ਨੇ ਜਿਹੜੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਹੱਥੇ ਵਿੱਚ ਨਸ਼ਾ ਛੜਾ ਦਿੱਤਾ ਤੇ ਕੁਛ ਨਹੀਂ ਦੇਖ ਖੁੱਲੇ ਦਿੱਤੇ ਜਿਵੇਂ ਉਹਨਾਂ ਨੇ ਕੀਤੀ ਵਿੱਚ ਮੈਂਸ਼ਨ ਕੀਤਾ ਕਿ ਐਸ ਐਚ ਓ ਫਾਈਲ 50,000 ਰੁਪਏ ਰਿਸ਼ਵਤ ਦੇ ਸਬੂਤ ਲਈ ਅਟੈਚ ਕਰਕੇ ਲਾਈ ਉਸ ਚੀਜ਼ ਉੱਤੇ ਕਾਰਵਾਈ ਕੀਤੀ ਨਹੀਂ ਅਜੇ ਸਾਡੇ ਕੋਲ ਆਈ ਨਹੀਂ ਜੀ ਆਏਗੀ ਤਾਂ ਜੋ ਵੀ ਵੈਰੀਫਿਕੇਸ਼ਨ ਹੋਏਗੀ ਜ਼ਰੂਰ ਕੀਤੀ ਜਾਏ ਜੀ 26 ਜਨਵਰੀ ਔਰ 15 ਅਗਸਤ ਕੇ ਜੋ ਡੇਜ ਹੈ ਨਾ ਬਹੁਤ ਸੈਕਰੋਸੈਂਕਟ ਹੈ ਮੇਰੇ ਲਈ ਇਸ 'ਤੇ ਹਮੇਸ਼ਾ ਪੰਜਾਬ ਪੁਲਿਸ ਦੀ ਤਰਫ ਸੇ ਬਹੁਤ ਸਖਤ ਜੋ ਹੈ ਉਹ ਸਿਕਿਉਰਿਟੀ ਅਰੇਂਜਮੈਂਟਸ ਕੀਏ ਜਾਤੇ ਹੈ ਔਰ ਇਸ ਵਾਰ ਵੀ 26 ਜਨਵਰੀ ਪੇ ਤਰ੍ਹਾਂ ਤਰ੍ਹਾਂ ਕੇ ਇਨਪੁਟਸ ਆਤੇ ਰਹਿਤੇ ਹੈ ਜੋ ਕਿ ਸ਼ੇਅਰ ਨਹੀਂ ਕੀਏ ਜਾ ਸਕਦੇ ਬਟ ਜੋ ਵੀ ਇਨਪੁਟਸ ਆਏਗੇ ਅਦਰਵਾਈਜ਼ ਆਲਸੋ ਪੁਲਿਸ ਕੀ ਤਰਫ ਸੇ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਏ ਜਾਣਗੇ ਉਸਮੇ ਇਸ ਇਨ ਅਰੇਂਜਮੈਂਟਸ ਮੇ ਹਮਾਰੇ ਸਿਕਿਉਰਿਟੀ ਵਿੰਗ ਕੇ ਇਲਾਵਾ ਜੋ ਹਮਾਰੇ ਸਪੈਸ਼ਲਾਈਜ਼ਡ ਵਿੰਗ ਹੈ ਇੰਟਰਨਲ ਸਿਕਿਉਰਿਟੀ ਹੈ ਕਾਊਂਟਰ ਇੰਟੈਲੀਜੈਂਸ ਹੈ ਜੋ ਕਿ ਟੈਰੋਰਿਜ਼ਮ ਸੇ ਰਿਲੇਟਡ ਇਸ਼ੂਜ਼ ਕੋ ਦੇਖਤੇ ਹੈ ਉਨਕੋ ਵੀ ਸਿਕਿਉਰਿਟੀ ਅਰੇਂਜਮੈਂਟਸ ਮੇ ਜੋ ਇਨਪੁਟਸ ਜੋ ਲੈ ਕੇ ਉਸੀ ਹਿਸਾਬ ਸੇ ਫਿਰ ਹਮ ਸਿਕਿਉਰਿਟੀ ਪ੍ਰੋਗਰਾਮ ਡਿਜ਼ਾਈਨ ਕਰਤੇ ਹੈ ਔਰ ਜਬ ਹਮ ਸਿਕਿਉਰਿਟੀ ਅਰੇਂਜਮੈਂਟ ਡਿਜ਼ਾਈਨ ਕਰਤੇ ਹੈ ਤੋ ਹਰ ਤਰ੍ਹਾਂ ਕਾ ਥਰੈਟ ਜੋ ਹੈ ਹਰ ਤਰ੍ਹਾਂ ਕਾ ਥਰੈਟ ਮਾਇੰਡ ਮੇ ਰੱਖ ਕੇ ਫਿਰ ਕੀਆ ਜਾਤਾ ਹੈ ਤੋ ਇਸ ਵਾਰ ਵੀ ਉਸੀ ਤਰ੍ਹਾਂ ਸੇ ਪ੍ਰੋਪਰ ਅਰੇਂਜਮੈਂਟ ਸਿਕਿਉਰਿਟੀ ਅਰੇਂਜਮੈਂਟਸ ਕੀਏ ਜਾਣਗੇ ਇਟ ਇਜ਼ ਆਲਵੇਜ਼ ਨੋ 26 ਜਨਵਰੀ ਇਜ਼ ਆਲਵੇਜ਼ ਪੀਰੀਅਡ ਇਨ ਵਿੱਚ ਹਾਈ ਅਲਰਟ ਇਜ਼ ਰਿਕੁਆਇਰਡ ਫਰੋਮ ਦ ਪੁਲਿਸ ਸੋ ਵੀ ਔਨ ਐਵਰੀ 26 ਜਨਵਰੀ ਐਂਡ ਔਨ ਐਵਰੀ 15 ਅਗਸਤ ਵੀ ਆਰ ਆਲਵੇਜ਼ ਔਨ ਹਾਈ ਅਲਰਟ ਸਬਮਿਟ ਦੇ ਜੋ ਰੱਟ ਜੀ ਉਹਦੇ ਅਲੱਗ ਤੋਂ ਅਰੇਂਜਮੈਂਟਸ ਹੁੰਦੇ ਆ ਉਹ ਬਹੁਤ ਡਿਟੇਲ ਦੇ ਵਿੱਚ ਵਰਕਆਊਟ ਕੀਤਾ ਜਾ ਰਿਹਾ ਕਿਉਂਕਿ ਉਹਦੇ ਵਿੱਚ ਫੋਰਸ ਦੀ ਰਿਕੁਆਇਰਮੈਂਟ ਬੜੀ ਡਿਫਰੈਂਟ ਟਾਈਪ ਦੀ ਹੋਏਗੀ ਸੋ ਬਹੁਤ ਮਾਈਕਰੋ ਲੈਵਲ 'ਤੇ ਜਾ ਕੇ ਉਹਨੂੰ ਪਲੈਨ ਕੀਤਾ ਜਾ ਰਿਹਾ ਕਿੰਨੀ ਫੋਰਸ ਦੀ ਰਿਕੁਆਇਰਮੈਂਟ ਹੋਏਗੀ ਕਿਸ ਟਾਈਪ ਦੀ ਰਿਕੁਆਇਰਮੈਂਟ ਹੋਏਗੀ ਕਿਸ ਟਾਈਪ ਦੀ ਅਰੇਂਜਮੈਂਟਸ ਹੋਣਗੇ ਉਹਨੂੰ ਬਹੁਤ ਮਾਈਨਿਊਟਲੀ ਵਰਕਆਊਟ ਕੀਤਾ ਜਾ ਰਿਹਾ ਸੋ ਉਹ ਇੱਦਾਂ ਤਾਂ ਆਪਾਂ ਸ਼ੇਅਰ ਨਹੀਂ ਕਰ ਸਕਦੇ ਕਿ ਕਿੰਨੀ ਫੋਰਸ ਲੱਗੇਗੀ ਜਾਂ ਕਿੱਦਾਂ ਦੇ ਅਰੇਂਜਮੈਂਟਸ ਹੋਣਗੇ ਬਟ ਉਹ ਬਹੁਤ ਅਲੱਗ ਤਰ੍ਹਾਂ ਦਾ ਅਰੇਂਜਮੈਂਟ ਹੋਵੇਗਾ ਆਲਰੇਡੀ ਚੱਲ ਰਿਹਾ ਉਹਦੇ ਵਿੱਚ ਸਾਡੇ ADGP ਸਿਕਿਉਰਿਟੀ ਨੋਡਲ ਆਫਿਸਰ ਨੇ ਪੰਜਾਬ ਸਾਈਡ ਤੋਂ ਔਰ ਰੈਗੂਲਰ ਮੀਟਿੰਗਸ ਜਿਹੜੀਆਂ ਨੇ ਹੋ ਰਹੀਆਂ ਨੇ ਹਰ ਲੈਵਲ 'ਤੇ ਹੋ ਰਹੀਆਂ ਨੇ ਔਰ ਸਿਕਿਉਰਿਟੀ ਨੂੰ ਲੈ ਕੇ ਵੀ ਹੋ ਰਹੀਆਂ ਪ੍ਰੋਟੋਕੋਲ ਨੂੰ ਲੈ ਕੇ ਵੀ ਹੋ ਰਹੀਆਂ ਨੇ ਔਰ ਉਹ ਆਲਰੇਡੀ ਪਾਈਪਲਾਈਨ ਹੈ ਸਾਰਾ ਕੁਛ ਠੀਕ ਹੈ ਜੀ